उन्हें आखिया जिनसा अपनो अपने रंग दसन जो उखली कत छड़ेंदियां ने घर दे विच एक जीव भी कोई ऐसा आ जाए ना कि जेड़ा कहंदे ना कई जीआं दा कोई सितारा ही वखरा हुंदा वह खिलने खानदान नूं भी कट्ठियां कर छड़दा ते अगर नखेड़न ते आवे ना ते घर दा एक फर्द भी पूरे खानदान की तबाही करके रख छड़दा। गल वाकई नस्लां ते मुकदी बड़ी तवज्जो दे नाल गल सुनियो जी, मैं छेती छेती गल मुका छड़ा हुंदा, तुहाडा ज़्यादा टाइम नहीं लैंदा, गल ध्यान नाल सुनियो तुहाडे कम आवे। दे किसी बीबी की ना नवी नवी शादी हुई सी, विआह हो गया किसी उच्चे घर तगड़े खानदान नाल चंगे लैंडलॉर्ड सौखियां बंदियां नाल विआह हो गया। अजे नवी नवी विआही गई ना तो उहदे तों वड्डियां दो जठाणियां सन, मतलब उहदे बंदे दे जिहड़े वड्डे भरा सन ना वह जेठ लगते सन उहदे, ते उहनां दीआं बीवियां जठाणियां खवांदियां ने। उहदीआं जिहड़ियां दो वड्डियां जठाणियां सन ना वह सारिआं तों वड्डी आखण लगी कि ऐ चूड़े जिहड़े ने ना कड़े ऐ पाए ने मेरे भरावां ने, ऐ कंठा पाया मेरे प्यो ने, ऐ फलानी साहब पाई है मेरे मामे ने, फलानी साहब पाई है मेरे चाचे ने, सहुरिआं वाला जेवर तो ये मैं पाया ही नहीं है, तो मैं पेक्यां ते लद्दी लदाई आई हूँ। निक्की जठाणी बोली तो वह भी इंज ही आखन लगी कि ऐ तो माए पाया मेरे माँ प्यो ने, ऐ पाया जेवर मेरे भरावां ने, ऐ पाया मेरे मासड़ ने, तो मेरे फुफड़ ने, सहुरिआं वाला जेवर तो मैं आइए पाया ही कोई नहीं। हुण इह माड़े घर दी सी, इह गल्लां सुन सुन के ना तो परेशान हो गई भई मैं माड़े घर दी हाँ, मैं कोई एडे चूड़े छूड़े नहीं पाए, कोई कड़े छड़े नहीं पाए, एडी जेवर दे नाल अट्टी लद्दी नहीं आई, तो मैनू अपने ना कड़े तो चूड़े वहांदियां ने। परेशान तो बंदा आउंदा ना जिहड़ा दूजे नाल, फिर मेरा मतलब थोड़ा जिहा माली हालात दे नाल लिसा होवे, फिर वो जिहड़े हुंदे ने वो चवला मारन नहीं भी बाज आउंदे, वहांदे ने भी असीं तेरे नाल सौखे हैं इस लिहाज नाल। एक धरवें दा दिन हुंदा, तरवेंदा आते ने मिसाल तौर पर जो मकलावे शकलावे उधरों उधर ही सगन सुगन सारे मुक जान, तो फिर वो जी बीबी अपने सहुरिया तो पेकिया तो जाती तरवेंदा, वो बीबी जो अपने माँ प्यो के घर गई ना अपने पेके गई तो अपने बाप नूं आखन लगी अब्बा जी तुहानूं जी इस गल का पता भी असीं माड़े लोग हाँ, गरीब बंदे हाँ असीं, तो तुसा किसी माड़िया लोगों वाले मैनू विआह छड़ना सी, एडिया उच्चिया वाले विआह छड़िया जी मैनू, तो मैनू मेरिया जठाणियां सुनांदियां ने भी असी आ मेरा मतलब ऐ जेवर मेरा फलाने पाए आ, तो ऐ जेवर मेरा फलाने पाए आ, तो ऐ जेवर मेरे फलाने पाए आ, तो मैं फिर मेरा मतलब उन्होंने बेच दाज दूज भी कोने खड़िया, जेज जूज भी कोने खड़िया। प्यो ने बड़े ध्यान दे नाल अपनी धी की गल सुनी, तो बाप अपनी बेटी नूं आखन लगा धीए ऐ वसेबे ना दाजा नाल नहीं हुंदे, ऐ चला जिहड़े हुंदे ने वसेबे जिहड़े हुंदे ने ये जेजा नाल नहीं हुंदे। माँ प्यो जे चाहण भी ना कि धीआं नूं दाजा नाल वसाणा ते कदे जमाने ते कोई धी उजड़े ना, वालदैन नहीं चाहते कि उन्हां दी धी नूं परेशानी बने, वसेबे दाजा नाल नहीं हुंदे। आखन लगी जे दाजा नाल नहीं ना हुंदे ते एडा सौखा इंज रहना भी नहीं जे उत्थे औखा जे। चलो खैर बाप बेटी दी आपस विच कोई गल्लां होईयां, माँ प्यो दा किदा दिल नहीं करदा, भैणां भरावां दा किदा दिल नहीं करदा कुछ देण दे, चलो कोई हालात वाकियात कुछ वजूहात हुंदियां ही ने, कुछ मजबूरियां हुंदियां ही ने। किसा मुकसर गल मुकदी मकाई एक धी आखन लगी अब्बा जी तुहां ते जो कर छड़िया सी ना कर छड़िया, हुण मैं जाना ते मेरा काम जाने। गल तुहाडी भी ठीक है, वाकई धीआं दाजां नाल नहीं वसदियां, तुसीं सच्चे हो, लेकिन वक्त बड़ा सख्त। चलो खैर किसा मुकसर गल लंबी की करनी, होया इसे तरह भी जदों वो बीबी गई ना अपने सहुरे, ये तो अपने पेक्या हो के अपने बाप नूं इह गल्लां दसदी सी ना भई, जो अपने सहुरे गई ना तो अपने सहुरे नूं आखन लगी, सुसर नूं आखन लगी आंदी अब्बा जी साडे घर ना
ਕੋਈ ਕੰਮ ਕਰਨ ਵਾਲੀਆਂ ਹੁੰਦੀਆਂ ਨੇ, ਭਾਰੀ ਬੋਕਰ ਕਰਨ ਵਾਲੀਆਂ, ਰੋਟੀ ਟੁੱਕਰ ਪਕਾਉਣ ਵਾਲੀਆਂ, ਸਫਾਈ ਸੁਥਰਾਈ ਕਰਨ ਵਾਲੀਆਂ, ਉਹ ਜਿਹੜੀਆਂ ਵੱਡੀਆਂ ਜਠਾਣੀਆਂ ਸਨ ਨਾ ਦੋਵੇਂ, ਉਹ ਕੜਿਆਂ ਵਾਲੀਆਂ ਅਤੇ ਚੂੜਿਆਂ ਵਾਲੀਆਂ ਅਤੇ ਕੈਂਠਿਆਂ ਵਾਲੀਆਂ ਅਤੇ ਜ਼ੇਵਰ ਵਾਲੀਆਂ, ਉਹ ਕਰਦੀਆਂ ਕਦਰ ਦੀਆਂ ਕੱਖ ਵੀ ਨਹੀਂ ਸਨ। ਮੇਰਾ ਮਤਲਬ ਸੋਹਣੇ ਵਾਲੇ ਕੱਪੜੇ ਛੱਪੜੇ ਪਾ ਪੋ ਕੇ ਨਾ ਅਤੇ ਪਲੰਗਾਂ ਦੇ ਉੱਤੇ ਐਂ ਬਣ ਫੱਬ ਕੇ ਅਤੇ ਉਹਨਾਂ ਬਸ ਬਹਿ ਰਹਿਣਾ। ਅਤੇ ਦਰਾਣੀਆਂ ਜੋ ਸਨ ਸੌਖੇ ਘਰ ਚੋਂ ਆਈਆਂ ਸਨ ਅਤੇ ਪਿੱਛੋਂ ਵੀ ਸੌਖੀਆਂ ਘਰਾਂ ਚੋਂ ਆਈਆਂ ਸਨ। ਭਾਈ ਊਠਾਂ ਵਾਲਿਆਂ ਨਾਲ ਊਠਾਂ ਵਾਲੇ ਮੱਥੇ ਲਾਉਂਦੇ ਨਾ, ਉਹ ਕਰਦੀਆਂ ਕਦਰ ਦੀਆਂ ਕੱਖ ਵੀ ਨਹੀਂ ਸਨ। ਅਤੇ ਇਹ ਆਖਣ ਲੱਗੇ ਆਪਣੇ ਸਹੁਰੇ ਨੂੰ ਵੀ, ਅੱਬਾ ਜੀ ਇਹ ਜਿਹੜੀ ਕੰਮ ਕਰਨ ਆਉਂਦੀ ਹੈ ਰੋਟੀ ਟੁੱਕਰ ਵੀ ਪਕਾਉਂਦੀ ਹੈ, ਅਤੇ ਮੇਰਾ ਮਤਲਬ ਸਵੇਰੇ ਸਵੇਰੇ ਉਹ ਆ ਕੇ ਅਤੇ ਚਾਟੀ ਝੱਤ ਪਾਉਂਦੀ ਹੈ, ਉਹ ਲੱਸੀ ਵਾਲੀ ਜਿਹੜੀ ਚਾਟੀ ਹੈ ਵਿੱਚੋਂ ਮੱਖਣ ਛੱਖਣ ਕੱਢਦੀ, ਅਤੇ ਪਤਾ ਨਹੀਂ ਹੋ ਰਹੇ ਹੱਥ ਧੋ ਕੇ ਵੀ ਆਉਂਦੀ ਹੈ ਕਿ ਨਹੀਂ, ਨਮਾਜ਼ ਨਮੂਜ਼ ਵੀ ਪੜ੍ਹ ਕੇ ਆਉਂਦੀ ਹੈ ਕਿ ਨਹੀਂ, ਕੋਈ ਕਲਮਾ ਨਮਾਜ਼ ਵੀ ਕਰਦੀ ਹੈ ਕਿ ਨਹੀਂ। ਅਤੇ ਮੈਂ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਅੱਬਾ ਜੀ ਇਹ ਕੰਮ ਮੈਂ ਨਾ ਕਰਾਂ ਕਰਾਂ। ਸਹੁਰਾ ਬੜਾ ਰਾਜ਼ੀ ਹੋਇਆ, ਉਸ ਆਖਿਆ ਵਾਹ ਧੀਏ ਗੱਲ ਕਿੱਡੀ ਸੋਹਣੀ ਤੂੰ ਕੀਤੀ ਹੈ, ਮੇਰੀਆਂ ਅਗਲੀਆਂ ਨੂੰਹਾਂ ਵੀ ਹੈ ਨੇ ਪਰ ਉਹਨਾਂ ਨੇ ਨਹੀਂ ਕਦੇ ਇਹ ਗੱਲ ਕੀਤੀ ਨਾ ਉਹਨਾਂ ਕਦੇ ਸੋਚਿਆ ਹੀ ਹੈ, ਅਤੇ ਤੂੰ ਬੜੀ ਸੋਹਣੀ ਗੱਲ ਕੀਤੀ। ਬਾਕੀ ਠੀਕ ਹੈ ਜੇ ਤੂੰ ਆਪ ਕਰ ਲਵੇਂ ਤਾਂ ਇਦੋਂ ਵੱਡੀ ਹੋਰ ਚੰਗੀ ਕਿਹੜੀ ਗੱਲ। ਉਹ ਆਖਣ ਲੱਗੀ ਅੱਬਾ ਜੀ ਘਰ ਦਾ ਚੁੱਲ੍ਹਾ ਚੌਂਤਰਾ ਜਿਹੜਾ ਨਾ ਉਹ ਮੈਂ, ਆਹ ਰੋਟੀ ਟੁੱਕਰ ਤਾਂ ਮੈਂ ਆਪ ਕਰਾਂ ਕਰਾਂ ਦੀ ਸਿਆਣੀ ਇੱਥੇ ਸਫਾਈ ਸੁਥਰਾਈ ਨਾਲ। ਹੁਣ ਆਖਿਆ ਠੀਕ ਹੈ। ਅਗਲਾ ਦਿਨ ਜਦੋਂ ਹੋਇਆ ਨਾ ਅਤੇ ਇਹ ਉੱਠ ਕੇ ਨਮਾਜ਼ ਇਸ ਬੀਬੀ ਨੇ ਪੜ੍ਹੀ ਅਤੇ ਇਹਨੇ ਨਾ ਉਹ ਰਿੜਕਣਾ ਪਾ ਲਿਆ। ਮੇਰਾ ਮਤਲਬ ਵੀ ਉਹ ਦੁੱਧ ਜਿਹੜਾ ਉਹ ਦਹੀਂ ਸੀ ਨਾ ਚਾਟੀ ਦੇ ਵਿੱਚ ਸੁੱਟ ਲਿਆ ਅਤੇ ਉਹ ਦੁੱਧ ਰਿੜਕਣ ਲੱਗ ਪਿਆ। ਉਦੋਂ ਮਸ਼ੀਨਾਂ ਨਹੀਂ ਸਨ ਹੁੰਦੀਆਂ, ਉਹ ਦੂਜੀ ਹੁੰਦੀ ਸੀ ਉਹ ਚਾਟੀ ਅਤੇ ਉਹ ਮਧਾਣੀ ਰਿੜਕਣ ਵਾਲੀ, ਆਹ ਤਾਂ ਬੜਾ ਵੇਖੇ ਹਨ। ਖੈਰ ਇਹਨੇ ਜਦੋਂ ਉਹ ਰਿੜਕਣਾ ਛਿੜਕਣਾ ਪਾਇਆ, ਆਟਾ ਛਾਟਾ ਇਹਨੇ ਤਾਉਣ ਗੁੰਨੀ, ਅਤੇ ਉਹਨੇ ਚਿਰ ਨੂੰ ਨਾ ਉਹ ਕੰਮ ਕਰਨ ਵਾਲੀ ਜਿਹੜੀ ਨਾ ਜਿਹੜੀ ਆ ਕੇ ਸਵੇਰੇ ਸਵੇਰੇ ਰੋਟੀ ਟੁੱਕਰ ਪਕਾਉਂਦੀ ਹੁੰਦੀ ਸੀ, ਉਹ ਵੀ ਆਪਣੇ ਟਾਈਮ ਦੇ ਮੁਤਾਬਕ ਆ ਗਈ ਅਤੇ ਆ ਕੇ ਨਾ ਅਤੇ ਇਹਨੂੰ ਮੁਖਾਤਬ ਕਰਕੇ ਅਤੇ ਆਖਣ ਲੱਗੀ ਚਦਰਾਣੀ ਮੈਂ ਕੋਈ ਲੇਟ ਨਹੀਂ ਕੀਤਾ, ਆਪਣੇ ਟਾਈਮ ਦੇ ਮੁਤਾਬਕ ਆ ਗਈ ਹਾਂ, ਅਤੇ ਤੁਸੀਂ ਮਤਲਬ ਕਿਉਂ ਹੀ ਨਹੀਂ ਖੇਚਲ ਕੀਤੀ। ਇੰਨੇ ਅੱਗੋਂ ਉਹਨੂੰ ਇਹ ਨਹੀਂ ਆਖਿਆ ਕਿ ਨਹੀਂ ਨਹੀਂ ਕੰਮ ਮੈਂ ਹੁਣ ਆਪ ਕਰਾਂ ਕਰਾਂ ਦੀ, ਇਹ ਕੰਮ ਮੈਂ ਸਾਂਭ ਲਿਆ ਤੇਰੀ ਛੁੱਟੀ ਨਾ ਨਾ, ਇਹਨੇ ਕੋਈ ਐਸਾ ਵੈਸਾ ਜਵਾਬ ਨਹੀਂ ਦਿੱਤਾ। ਇਸ ਆਖਿਆ ਵੀ ਇਹ ਕੰਮ ਮੈਂ ਉੱਠੀ ਚੁਸਾਂ ਅਤੇ ਮੈਂ ਲੱਗ ਪਈ ਹਾਂ ਅਤੇ ਤੁਸੀਂ ਕੋਈ ਹੋਰ ਕੰਮ ਕਰ ਲਓ, ਚਲੋ ਬਾਰੀ ਬੁਕਰ ਕਰਨ ਲੱਗ ਪਏ। ਇਹਨੇ ਮੇਰਾ ਮਤਲਬ ਆਪਣਾ ਰੋਟੀ ਛੋਟੀ ਪਕਾਈ ਸੋਹਣੀ ਬਣੀ। ਉਹ ਦਿਨ ਤੇ ਲੰਘ ਗਿਆ ਅਤੇ ਅਗਲੇ ਦਿਨ ਆਪਣੇ ਸਹੁਰੇ ਨੂੰ ਆਖਣ ਲੱਗੇ ਅੱਬਾ ਜੀ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ, ਪਿਛਲੇ ਘਰੋਂ ਸਿੱਖ ਕੇ ਗਈ ਸੀ ਨਾ ਇੱਕ ਗੱਲ ਮੈਨੂੰ ਅਚਾਨਕ ਯਾਦ ਆ ਗਈ ਹੈ, ਇਹ ਕਈਆਂ ਬੀਬੀਆਂ ਨੂੰ ਉਹਨਾਂ ਦੇ ਘਰ ਵਿਜਾੜਨ ਦੇ ਵਿੱਚ ਉਹਨਾਂ ਦੇ ਪਿਛਲਿਆਂ ਪੇਕਿਆਂ ਦਾ ਬੜਾ ਹੱਥ ਹੁੰਦਾ। ਜਿਹੜੀਆਂ ਬੀਬੀਆਂ ਪਿੱਛੋਂ ਸਬਕ ਲੈ ਕੇ ਆਉਂਦੀਆਂ ਨੇ ਨਾ ਆਪਣੇ ਪੇਕਿਆਂ ਵੱਲੋਂ ਸਬਕ ਪੜ੍ਹ ਪੜ੍ਹ ਆਉਂਦੀਆਂ ਨੇ, ਉਹ ਸਹੁਰਿਆਂ ਦੇ ਘਰ ਔਖੀਆਂ ਹੀ ਵੱਸਦੀਆਂ। ਕਈਆਂ ਧੀਆਂ ਨੂੰ ਵਸਾਉਣ ਦੇ ਵਿੱਚ ਉਹਦੇ ਪੇਕਿਆਂ ਦਾ ਬੜਾ ਹੱਥ ਹੁੰਦਾ, ਅਤੇ ਕਈਆਂ ਧੀਆਂ ਦੇ ਘਰ ਵਿਜਾੜਨ ਦੇ ਵਿੱਚ ਵੀ ਉਹਨਾਂ ਦੇ ਪੇਕਿਆਂ ਦਾ ਬੜਾ ਹੱਥ ਹੁੰਦਾ। ਇਹਨੂੰ ਜ਼ਰਾ ਗੌਰ ਦੇ ਨਾਲ ਆਪ ਹੀ ਹੁਣ ਸਮਝ ਲਓ, ਇਹਦੀ ਵੰਡ ਫਿਰ ਕਿਸੇ ਵੇਲੇ ਕਰਾਂਗੇ। ਖੈਰ ਕਿੱਸਾ ਮੁਕਤ ਸਰ, ਅਗਲੇ ਦਿਨ ਆਪਣੇ ਸਹੁਰੇ ਨੂੰ ਆਖਣ ਲੱਗੀ ਅੱਬਾ ਜੀ ਰੋਟੀ ਟੁੱਕਰ ਤਾਂ ਚਲੋ ਮੈਂ ਮਾਸ਼ਾਅੱਲਾ ਨੂੰ ਪਕਾਉਣੀ ਹੈ, ਅਤੇ ਜੇ ਤੁਹਾਡੀ ਇਜਾਜ਼ਤ ਹੋਵੇ ਤਾਂ ਇਹ ਜਿਹੜਾ ਕੰਮ ਕਰਨ ਵਾਲਾ ਬੰਦਾ ਤੁਸੀਂ ਰੱਖਿਆ ਤੁਹਾਡੀ ਰੋਟੀ ਡੇਰੇ ਇਹ ਲੈ ਕੇ ਜਾਂਦਾ, ਅਤੇ ਜੇ ਤੁਸੀਂ ਆਖੋ ਤਾਂ ਤੁਹਾਡੀ ਰੋਟੀ ਡੇਰੇ ਮੈਂ ਨਾ ਲੈ ਕੇ ਆਵਾਂ ਕਰਾਂ। ਉਹ ਆਖਣ ਲੱਗੀ ਧੀਏ ਤੂੰ ਵੱਡੀ ਹੋਰ ਚੰਗੀ ਕਿਹੜੀ ਗੱਲ, ਅਤੇ ਤੂੰ ਡੇਰੇ ਆਵੇਂ ਘਰੇ ਤਾਂ ਬਿਲਕੁਲ ਠੀਕ ਹੈ, ਸਾਨੂੰ ਕੋਈ ਇਤਰਾਜ਼ ਨਹੀਂ। ਅਗਲੇ ਦਿਨ ਉਹਨੇ ਵੱਡੇ ਜਿਹੇ ਦਾਬੜੇ ਦੇ ਵਿੱਚ ਉਹ ਡੱਲ ਜਿਹੀ ਦੇ ਵਿੱਚ ਰੋਟੀ ਰੱਖੀ, ਜਿੰਨੇ ਜੀ ਡੇਰੇ ਆਪਣੇ ਕੰਮ ਕਰਦੇ ਸਨ ਰੋਟੀ ਰੱਖੀ, ਉਹਦੇ ਉੱਤੇ ਪੌਣਾ ਦਿੱਤਾ ਸੋਹਣਾ ਬੜਾ, ਸਿਰ 'ਤੇ ਇਹਨੂੰ ਕਰਕੇ ਰੱਖਿਆ ਅਤੇ ਵੱਡੀ ਸਾਰੀ ਚਾਦਰ ਲਈ। ਇਸ ਗੱਲ ਦੇ ਉੱਤੇ ਤਵੱਜੋ ਕਰਿਓ ਜੀ ਕਿ ਵੱਡੀ ਸਾਰੀ ਚਾਦਰ ਲਈ, ਕਿ ਜਿਹੜੀ ਚਾਦਰ ਦੇ ਨਾਲ ਸਾਰਾ ਉਹਦਾ ਵਜੂਦ ਢੱਕਿਆ ਗਿਆ, ਉਹਨੇ ਆਪਣੇ ਸਿਰ ਦੇ ਉੱਤੇ ਦਾਬੜਾ ਰੱਖਿਆ ਅਤੇ ਲੈ ਕੇ ਰੋਟੀ ਨਾਲ ਅਤੇ ਉਹ ਡੇਰੇ ਟੁਰ ਗਏ। ਜਿਹੜੇ ਵੇਲੇ ਡੇਰੇ ਗਈ ਜਾ ਕੇ ਉਹਨੇ ਜੀਆਂ ਨੂੰ ਰੋਟੀ ਟੁੱਕਰ ਖਵਾਇਆ, ਜੀ ਬੜੇ ਰਾਜ਼ੀ ਹੋਏ, ਬੜੇ ਖੁਸ਼ ਹੋਏ, ਜਿੱਥੇ ਜਿੱਥੇ ਕੰਮ ਲੱਗੇ ਹਨ ਜੀ ਰੋਟੀ ਖਵਾ ਕੇ ਨਾ ਵਾਪਸ ਆਉਣ ਲੱਗਿਆ ਉਹਨੇ ਉਹ ਕਮਾਦ ਜਿਹਾ ਗੰਨਿਆਂ ਦੇ ਨਿੱਕੇ ਨਿੱਕੇ ਉਸ ਟੋਟੇ ਕੀਤੇ ਉਸ ਦਾਬੜੇ ਦੇ ਵਿੱਚ ਰੱਖੇ, ਅਤੇ ਉਹ ਦਾਬੜਾ ਸਿਰ 'ਤੇ ਰੱਖਿਆ ਅਤੇ ਵਾਪਸ ਘਰ ਆ ਗਈ।
ਜਿਹੜੇ ਵੇਲੇ ਘਰ ਆਈ ਨਾ ਤੇ ਉਹ ਜਿਹੜੀਆਂ ਦੋਵੇਂ ਹੀ ਜਠਾਣੀਆਂ ਨਾ ਚੂੜੇ ਛੂੜੇ ਪਾ ਕੇ ਤੇ ਬਣ ਸੰਵਰ ਕੇ ਤੇ ਉਹ ਸੁਰਖੀ ਪਾਊਡਰ ਲਾ ਕੇ ਤੇ ਪਲੰਘਾਂ ਦੇ ਉੱਤੇ ਪਈਆਂ ਸਨ, ਉਸ ਗੰਨਿਆਂ ਦੇ ਟੋਟੇ ਲਿਆ ਕੇ ਨਾ ਤੇ ਰੱਖੇ ਨਾ ਜਦੋਂ ਵਿਹੜੇ ਦੇ ਵਿੱਚ ਤੇ ਉਸ ਆਪਣੀਆਂ ਜਠਾਣੀਆਂ ਨੂੰ ਆਖਿਆ ਵੀ ਗੰਨੇ ਚੂਪੋ। ਆ ਮੇਰਾ ਮਤਲਬ ਹੈ ਤੁਸੀਂ ਵੀ ਕੋਈ ਗੰਨੇ ਸਿੰਨੇ ਝੂਪ ਲਵੋ। ਹੁਣ ਉਹ ਬੜੀਆਂ ਹੈਰਾਨ ਹੋਈਆਂ ਕਿ ਮੇਰਾ ਮਤਲਬ ਹੈ ਵੀ ਅਸੀਂ ਇੰਨੀ ਇੰਨੀ ਦੇਰ ਹੋ ਗਈ ਸਾਨੂੰ ਆਇਆ ਅਤੇ ਨਾ ਸਾਡੇ ਸਹੁਰਿਆਂ ਦੇ ਨਾਲ ਸਾਡੀ ਏਡੀ ਪ੍ਰੀਤ ਜਿੱਡੀ ਇਹਦੇ ਨਾਲ ਬਣ ਗਈ ਹੈ, ਜੁੰਮਾ ਜੁੰਮਾ 8 ਦਿਨ ਇਹਨੂੰ ਆਇਆ, ਇਹ ਹੋਏ ਨੇ ਮੁਤਾਸਰ ਬੜੀਆਂ ਹੋਈਆਂ ਇਸ ਗੱਲ ਦੇ ਉੱਤੇ। ਹੁਣ ਇਸ ਬੀਬੀ ਦਾ ਕੰਮ ਇਹ ਸੀ ਕਿ ਜੇ ਘਰ ਕੋਈ ਕੰਮ ਕਰਨ ਵਾਲਾ ਜੀ ਆਉਣਾ ਜਾਂ ਕੋਈ ਮਾੜਾ ਜੀ ਆਉਣਾ ਜਾਂ ਕੋਈ ਵੀ ਮੰਗਣ ਵਾਲਾ ਆਉਣਾ ਜਾਂ ਕੋਈ ਵੀ ਜੀ ਆਉਣਾ, ਇਸ ਬੀਬੀ ਨੇ ਕਿਸੇ ਵੀ ਸਵਾਲੀ ਨੂੰ ਖਾਲੀ ਨਹੀਂ ਮੋੜਨਾ, ਖੈਰ ਪਾ ਕੇ ਗੱਲ ਚੰਗੇ ਅਖਲਾਕ ਦੇ ਲੈ ਕੇ ਪਿੱਛੋਂ ਕੁਝ ਨਹੀਂ ਸੀ ਆਈ, ਯਾਦ ਰੱਖਿਓ ਦਾਜ ਲੈ ਕੇ ਨਹੀਂ ਆਈ, ਜਾਂ ਪਿੱਛੋਂ ਚੂੜੇ ਤੇ ਕੜੇ ਤੇ ਕੈਂਠੇ ਤੇ ਜ਼ੇਵਰ ਤੇ ਟਰੱਕ ਸਮਾਨਾਂ ਦੇ ਤੇ ਕੋਈ ਐਸੀ ਵੈਸੀ ਕੋਈ ਸ਼ੈ ਨਹੀਂ ਸੀ ਲੈ ਕੇ ਆਈ। ਲੇਕਿਨ ਇਹਦਾ ਇਖਲਾਕ ਤਰੀਕਾਕਾਰ ਕਿਰਦਾਰ ਇੰਜ ਦਾ ਸੀ ਕਿ ਇਹਨੇ ਆਪਣੇ ਇਖਲਾਕ ਦੇ ਨਾਲ ਸਾਰਿਆਂ ਨੂੰ ਜਿਹੜਾ ਜਿਹੜਾ ਉਹਨਾਂ ਦਾ ਮੁਕਾਮ ਥਾਂ ਟਿਕਾਣਾ ਜਿੱਥੇ ਜਿੱਥੇ ਜਿਹਦੀ ਜਿਹਦੀ ਜਗ੍ਹਾ ਹੈ ਸੀ ਨਾ ਉਹ ਇਹਨੇ ਦਿੱਤੀ। ਹੁਣ ਸਾਰੇ ਜੀ ਸਾਰਾ ਮਹੱਲਾ ਸਾਰੇ ਰਿਸ਼ਤੇਦਾਰ ਉਹ ਕੈਂਠਿਆਂ ਵਾਲੀਆਂ ਨੂੰ ਚੂੜੀਆਂ ਵਾਲੀਆਂ ਨੂੰ ਜ਼ੇਵਰਾਂ ਵਾਲੀਆਂ ਨੂੰ ਕੋਈ ਵੀ ਕੁਝ ਨਾ ਆਖੇ, ਨਾ ਚੰਗਾ ਨਾ ਮਾੜਾ, ਇਹਨੂੰ ਸਾਰੇ ਚਦਰਾਣੀ ਚਦਰਾਣੀ ਚਰਾ ਚਦਰਾਣੀ ਦੀ ਫਲਾਣੀ ਗੱਲ ਚਦਰਾਣੀ ਦੀ ਫਲਾਣੀ ਗੱਲ, ਜਿਹੜੇ ਕੰਮ ਸ਼ੰਮ ਕਰਨ ਵਾਲੇ ਹਨ ਦੂਜੇ ਤੀਜੇ ਵੀ ਸਾਰੇ ਚਦਰਾਣੀ ਦੀ ਫਲਾਣੀ ਗੱਲ। ਕੁਝ ਵਕਤ ਗੁਜ਼ਰਿਆ ਨਾ ਅਤੇ ਉਹ ਜਿਹੜੀਆਂ ਸਨ ਦੋਵੇਂ ਉਹਨਾਂ ਨੂੰ ਵੀ ਖਿਆਲ ਆ ਗਿਆ ਅਤੇ ਆਖਣ ਲੱਗੀਆਂ ਅਸੀਂ ਵੀ ਕੰਮ ਨਾ ਕਰੀਏ ਕਰੀਏ, ਅਤੇ ਉਹ ਸਹੁਰਾ ਆਖਣ ਲੱਗਾ ਕਰੋ ਤੁਹਾਨੂੰ ਪੁੱਤਰ ਕਿਸੇ ਡੱਕੇ ਆ, ਤੁਹਾਡਾ ਆਪਣਾ ਘਰ ਹੈ ਕਰੋ ਕੰਮ। ਹੁਣ ਇਹਨਾਂ ਨੇ ਨਾ ਕੰਮ ਆਪਣੇ ਆਪਣੇ ਆਪ ਸਾਂਭਲੇ, ਭਾਰੀ ਬੋਕਰ ਵੀ ਰੋਟੀ ਟੁੱਕਰ ਵੀ ਕੱਪੜਾ ਲੱਤਾ ਵੀ ਜੋ ਕੁਝ ਵੀ ਮੇਰਾ ਮਤਲਬ ਕਰਨ ਕਰਾਉਣ ਵਾਲਾ ਸੀ ਆਪਣਾ ਘਰ ਇਹਨਾਂ ਘਰ ਸਾਂਭ ਲਿਆ, ਬੰਦਿਆਂ ਨੇ ਬਾਹਰ ਸਾਂਭ ਲਿਆ ਅਤੇ ਇੱਕ ਖੁਸ਼ਹਾਲ ਘਰਾਨਾ ਬਣ ਗਿਆ। ਹੁਣ ਗੱਲ ਇਹ ਸੁਣਾਉਣ ਦਾ ਮਤਲਬ ਇਹ ਵੇ ਕਿ ਇਹ ਬੀਬੀ ਆਪਣੇ ਪਿੱਛੋਂ ਕੁਝ ਨਹੀਂ ਸੀ ਲੈ ਕੇ ਆਈ, ਲੇਕਿਨ ਜਿਹੜੀ ਉਹ ਮਤ ਲੈ ਕੇ ਆਈ ਸੀ, ਜਿਹੜੀ ਪਿੱਛੋਂ ਨਸੀਹਤ ਲੈ ਕੇ ਆਈ ਸੀ, ਅਕਲ ਲੈ ਕੇ ਆਈ ਸੀ, ਜਿਹੜੀ ਨਸਲ ਦੇ ਵਿੱਚ ਵਿਰਾਸਤ ਦੇ ਵਿੱਚ ਜੋ ਕੁਝ ਲੈ ਕੇ ਆਈ ਸੀ, ਜੋ ਕੁਝ ਇਹਨੇ ਆਪਣਾ ਆਪ ਵਿਖਾਇਆ ਨਾ, ਅਤੇ ਮੇਰਾ ਮਤਲਬ ਇਹ ਰੇਲਾਂ ਫੇਲਾਂ ਹੋ ਗਈਆਂ, ਪੀਰ ਵਾਰਿਸ ਆ ਆਖਿਆ। ਉਹਨੇ ਆਖਿਆ ਜਿਨਸਾਂ ਆਪ ਨੂੰ ਆਪਣੇ ਰੰਗ ਦੱਸਣ ਜਦੋਂ ਉਖਲੀ ਕੱਤ ਛੜੇਂਦੀਆਂ ਨੇ, ਜਿਨਸਾਂ ਆਪਣਾ ਆਪ ਵਿਖਾ ਛੱਡਦੀਆਂ ਨੇ ਜਦੋਂ ਉਖਲੀ ਕੱਤ ਛੜੇਂਦੀਆਂ ਨੇ ਨਾ, ਪਤਾ ਲੱਗ ਜਾਂਦਾ ਰੰਗ ਵਹਾਉਂਦੀਆਂ ਨੇ ਆਪਣਾ ਆਪ। ਕਹਿਣ ਦਾ ਮਕਸਦ ਇਹ ਵੇ ਕਿ ਅਗਰ ਤੁਹਾਡੇ ਕੋਲ ਕੋਈ ਐਸੀ ਵੈਸੀ ਚੀਜ਼, ਕੋਈ ਮਾਲ ਮੱਤਾ, ਕੋਈ ਦੌਲਤ, ਕੋਈ ਮਾਲ, ਕੋਈ ਬੜਾ ਜ਼ਰ ਨਹੀਂ ਨਾ ਹੈ, ਅੱਲਾ ਅਕਲ ਦਿੱਤੀ ਇਹਦਾ ਇਸਤੇਮਾਲ ਕਰੋ, ਗੱਲ ਨਸਲਾਂ ਤੇ ਮੁੱਕਦੀ। ਫਿਰ ਉਹ ਖੁਸ਼ਹਾਲ ਘਰਾਨਾ ਜਿਹੜਾ ਕਿ ਖੇਰੂ ਖੇਰੂ ਹੋਇਆ ਸੀ ਇੱਕ ਬੀਬੀ ਦੀ ਵਜ੍ਹਾ ਤੋਂ, ਇੱਕ ਜੀ ਦੇ ਆਉਣ ਦੀ ਵਜ੍ਹਾ ਤੋਂ ਐਸਾ ਖੁਸ਼ਹਾਲ ਬਣਿਆ ਕਿ ਮਿਸਾਲੀ ਬਣ ਗਿਆ। ਆਖਰ 'ਤੇ ਮੈਂ ਗੱਲ ਮੁਕਾਨਾ ਵਾਂ ਕਿ ਘਰ ਦੇ ਵਿੱਚ ਇੱਕ ਜੀ ਵੀ ਕੋਈ ਐਸਾ ਆ ਜਾਏ ਨਾ ਕਿ ਜਿਹੜਾ ਉਹ ਕਹਿੰਦੇ ਨਾ ਕਈਆਂ ਜੀਆਂ ਦਾ ਕੋਈ ਸਿਤਾਰਾ ਹੀ ਵੱਖਰਾ ਹੁੰਦਾ, ਉਹ ਖਿਲਰੇ ਖਾਨਦਾਨ ਨੂੰ ਵੀ ਇਕੱਠਿਆਂ ਕਰ ਛੱਡਦਾ, ਅਤੇ ਅਗਰ ਨਖੇੜਨ 'ਤੇ ਆਵੇ ਨਾ ਤਾਂ ਘਰ ਦਾ ਇੱਕ ਫਰਦ ਵੀ ਪੂਰੇ ਖਾਨਦਾਨ ਦੀ ਤਬਾਹੀ ਕਰਕੇ ਰੱਖ ਛੱਡਦਾ। ਐਂਡ ਦੇ ਆ ਕੇ ਆਖਿਆ ਗੱਲ ਨਾ ਸੁਣਾ ਤੇ ਮੁੱਕਦੀ। ਅੱਲਾ ਪਾਕ ਦੀ ਜ਼ਾਤ ਤੁਹਾਨੂੰ ਸਲਾਮਤ ਰੱਖੇ। ਅਗਰ ਚਾਹੁੰਦੇ ਹੋ ਕਿ ਸਾਡਾ ਵੀ ਘਰਾਨਾ ਖੁਸ਼ਹਾਲ ਹੋਵੇ, ਸਾਡੇ ਘਰ ਦੇ ਵਿੱਚ ਵੀ ਰੌਣਕਾਂ ਹੋਣ, ਸਾਡੇ ਘਰ ਦੇ ਵਿੱਚ ਜਿਹੜੀ ਆਉਣ ਵਾਲੀ ਨੂੰਹ ਹੈ ਉਹ ਸਾਡੇ ਘਰ ਨੂੰ ਜੋੜ ਕੇ ਰੱਖੇ, ਅਤੇ ਫਿਰ ਆਪਣੀ ਧੀ ਦੀ ਤਰਬੀਅਤ ਕਰਕੇ ਭੇਜੋ ਕਿ ਧੀ ਤੂੰ ਹੀ ਕਿਸੇ ਦੀ ਨੂੰਹ ਬਣਨਾ, ਤੂੰ ਉਹਨਾਂ ਦਾ ਘਰ ਨਖੇੜਨਾ ਨਹੀਂ, ਤੂੰ ਉਹਨਾਂ ਦਾ ਘਰ ਜੋੜਨਾ ਮਿਲਣਾ, ਫਿਰ ਜਿਹੜੀ ਤੁਹਾਡੇ ਘਰ ਨੂੰ ਆਉਣ ਵਾਲੀ ਹੈ ਫਿਰ ਉਹ ਵੀ ਤੁਹਾਡਾ ਘਰ ਜੋੜ ਮਿਲ ਕੇ ਰੱਖੇਗੀ। ਆਪਣਾ ਖਿਆਲ ਰੱਖਿਓ। ਜੇ ਚੰਗੀ ਲੱਗੇ ਵੀਡੀਓ ਮੇਰੇ ਯੂਟਿਊਬ ਚੈਨਲ ਦਾ ਨਾਮ ਵੈਸ ਕੁਮਾਰ ਸਿਆਲਕੋਟ, ਇਹਨੂੰ ਸਬਸਕ੍ਰਾਈਬ ਕਰ ਲਓ, ਨਾਲੇ ਬੈਲ ਦਾ ਬਟਨ ਆਨ ਕਰ ਲਓ ਤਾਂ ਕਿ ਡੇਲੀ ਜਿਹੜੀ ਨਵੇਂ ਤੋਂ ਨਵੀਂ ਵੀਡੀਓ ਆਏ ਤੁਹਾਨੂੰ ਵੇਖਣ ਨੂੰ ਮਿਲਦੀ ਰਹੇ। ਆਪਣਾ ਬੜਾ ਸਾਰਾ ਖਿਆਲ ਰੱਖਿਓ। ਮਿਲਦੇ ਹਾਂ ਇੱਕ ਨਵੇਂ ਪ੍ਰੋਗਰਾਮ ਨਾਲ, ਅੱਲਾ ਸੁਣਨ ਦੇ ਬਾਅਦ।